ਪੰਜਾਬ ਦੀਆਂ ਖੇਡਾਂ ਆਓ ਖੇਡੀਏ। ਪਾਠ ਦਾ ਉਦੇਸ਼ ਵਿਸਰੀਆਂ ਪੰਜਾਬ ਦੀਆਂ ਲੋਕ ਖੇਡਾਂ ਤੋਂ ਜਾਣੂ ਕਰਵਾਉਣਾ। ਪਿੱਠੂ ਗਰਮ, ਇਸ ਖੇਡ ਨੂੰ ਕੁੜੀਆਂ ਅਤੇ ਮੁੰਡੇ ਦੋਵੇਂ ਖੇਡ ਸਕਦੇ ਹਨ। ਖੇਡ ਦੇ ਮੈਦਾਨ ਵਿਚ 5-6 ਠੀਕਰੀਆਂ ਦੀ ਇਕ ਪਾਲ ਖੜੀ ਕਰ ਲਈ ਜਾਂਦੀ ਹੈ ਅਤੇ 5 ਫੁੱਟ ਤੋਂ ਲੀਰਾਂ ਦੀ ਬਣੀ ਗੇਂਦ ਨਾਲ ਖਿਡਾਰੀ ਇਸ ਨੂੰ ਸੁੱਟਣ ਦੀ ਕੋਸ਼ਿਸ਼ ਕਰਦਾ ਹੈ। ਠੀਕਰੀਆਂ ਦੀ ਪਾਲ ਡਿੱਗਣ ਤੇ ਦੂਜੇ ਧਿਰ ਦਾ ਖਿਡਾਰੀ ਪਾਲ ਇਕੱਠੀ ਕਰਨ ਤੋਂ ਪਹਿਲਾਂ ਖਿੱਦੋ ਨਾਲ ਪਾਲ ਸੁੱਟਣ ਵਾਲੇ ਖਿਡਾਰੀ ਦਾ ਨਿਸ਼ਾਨਾ ਲਗਾਉਂਦਾ ਹੈ। ਜੇ ਠੀਕਰੀਆਂ ਦੀ ਪਾਲ ਸੁੱਟਣ ਵਾਲੇ ਵੱਲੋਂ ਚਿੰਨ ਦਿੱਤੀ ਜਾਵੇ ਤਾਂ ਉਸਦੀ ਇਕ ਹੋਰ ਵਾਰੀ ਆ ਜਾਂਦੀ ਹੈ। ਗੁੱਲੀ ਡੰਡਾ, ਪਹਿਲਾਂ ਇਹ ਖੇਡ ਸਿਰਫ ਮੁੰਡਿਆਂ ਲਈ ਸੀ। ਇਸ ਖੇਡ ਲਈ ਲੱਕੜੀ ਦਾ ਇਕ ਡੰਡਾ ਜੋ 1 ਫੁੱਟ ਤੋਂ 2.5 ਫੁੱਟ ਲੰਬਾ ਹੁੰਦਾ ਹੈ ਅਤੇ ਇਕ ਗੁੱਲੀ ਜਿਹੜੀ ਦੋਹਾਂ ਸਿਰਿਆਂ ਤੋਂ ਘੜੀ ਹੁੰਦੀ ਹੈ, ਉਸਦੀ ਲੰਬਾਈ 5 ਇੰਚ ਤੋਂ 9 ਇੰਚ ਤੱਕ ਹੁੰਦੀ ਹੈ। ਖੇਡਦੇ ਸਮੇਂ ਗੁੱਲੀ ਦੇ ਨੁੱਕਰ ਉੱਤੇ ਡੰਡੇ ਨਾਲ ਇਸ ਤਰ੍ਹਾਂ ਸੱਟ ਮਾਰਨਾ ਕਿ ਉਹ ਹਵਾ ਵਿਚ ਉਭਰ ਜਾਵੇ ਤੇ ਫੇਰ ਗੁੱਲੀ ਨੂੰ ਹਵਾ ਵਿਚ ਇਸ ਤਰ੍ਹਾਂ ਸੱਟ ਮਾਰਨਾ ਕਿ ਉਹ ਦੂਰ ਚਲੀ ਜਾਵੇ। ਇਸ ਖੇਡ ਲਈ ਕੋਈ ਸਮਾਂ, ਮੈਦਾਨ ਜਾਂ ਖਿਡਾਰੀਆਂ ਦੀ ਗਿਣਤੀ ਕੋਈ ਲਾਜ਼ਮੀ ਨਹੀਂ ਹੁੰਦੀ। ਸ਼ਟਾਪੂ, ਪਹਿਲਾਂ ਜ਼ਿਆਦਾਤਰ ਇਹ ਖੇਡ ਕੁੜੀਆਂ ਦੀ ਹੀ ਮੰਨੀ ਜਾਂਦੀ ਸੀ। ਇਸ ਖੇਡ ਵਿਚ ਧਰਤੀ ਉੱਤੇ ਲਕੀਰਾਂ ਵਾਹ ਕੇ ਆਇਤਾਕਾਰ ਸ਼ਕਲ ਵਿਚ 8-10 ਖਾਨੇ ਬਣਾ ਲਏ ਜਾਂਦੇ ਸਨ। ਇਹ ਖਾਨੇ ਉਮਰ ਦੇ ਹਿਸਾਬ ਨਾਲ ਬਣੇ ਹੁੰਦੇ ਸੀ। ਬੱਚੇ ਆਪਸ ਵਿਚ ਪੁੱਗ ਕੇ ਆਪਣੀ ਵਾਰੀ ਨਿਯਤ ਕਰਦੇ ਸਨ। ਖੇਡਣ ਵਾਲਾ ਬੱਚਾ ਪਹਿਲੇ ਪਾਸੇ ਵਿਚ ਡੀਟੀ ਸੁੱਟਦਾ ਤੇ ਠੁੱਡ ਮਾਰਦਾ, ਡੀਟੀ ਵਾਲੇ ਪਾਸੇ ਵੱਲ ਆ ਕੇ ਡੀਟੀ ਬਾਹਰ ਕੱਢਦਾ ਹੈ। ਇਸ ਤਰ੍ਹਾਂ ਸਾਰੇ ਖਾਨਿਆਂ ਵਿਚੋਂ ਡੀਟੀ ਬਾਹਰ ਕੱਢੀ ਜਾਂਦੀ ਹੈ। 8 ਪਾਸੇ ਪੂਰੇ ਕਰਨ ਤੇ ਭਾਜੀ ਹੋ ਜਾਂਦੀ ਹੈ।